वाहेगुरु जी का खालसा श्री वाहेगुरु जी की फतेह। पहुँची हैं जी असी तीसरे गुरुद्वारा साहिब दे विच श्री तित्तरसर साहिब। मतलब नाम भी पहली बार सुनिया। मैं थानू दसा दसवें पातशाह साहिब श्री गुरु गोबिंद सिंह जी की नगरी है जी। ये देखते हैं जी रहे तो काम करिया क्या करिया उन्होंने। वीडियो दे नाल बने रखो तुसी। गर्मी हैगी है जी बहुत ज़्यादा। सारिया नू आए हो बाबा भी फटाफट ना जी जाके मथा टेक के अपना प्रशादा लंगर पानी छकिया जाए। क्योंकि हुण थोनू पता ही आ हालात क्या होए पे आ। गर्मी बहुत ज़्यादा है सो इस करके। हाँ हाँ सुते पे आ ठालो फिर चलो जाके। अच्छा हाँ कह दो वीडियो वाले आगे उठो भाई। वाहेगुरु वाहेगुरु कितना बढ़िया गुरुद्वारा ते कितना बड़ा गुरुद्वारा। गल तो सारी इतनी आ जाती है भी कोई चीज़ बढ़िया गुरुद्वारे नहीं आप कह सकते। सो बैक कैमरा जी मैं कर दी ऑन। देखो संगत का कितना भारी जोश है। संगत संगत इकट्ठी हो गई अपनी। थके तो नहीं नींद नूंद घेरे घुरे पा ले। चल बढ़िया गल है फिर जो सौ ले। तेनू तो नहीं नींद आई क्या बात है जी क्या बात है। ठीक है फिर तो कम खिंचा वा मतलब लगता पूरी श्रद्धा चा। सो निशान साहब जी ठीक है। गर्मी ने बहुत मत मारी पई है भाई। गर्मी लगी क्या करिए हूँ। हम जब ठेका सामभ ही लिया भी सारी संगत को दर्शन कराने हूँ आप हट भी नहीं ना सकते पिछे है ना। हाँ जे चलो आप तकलीफ कट्टा रब न ही दिखूगा कुछ ठीक नहीं। सो आह जी पूरा इतिहास है जी। किन्नवा किना दा जी गुरुद्वारा। नौवे तो दसवें पातशाही दा जी। ये ठीक है जी। ये क्या माड़ी जी दसोगे जे चानना है जी पता कुछ। हाँ पढ़ो फिर तुसी बस दस दो शॉर्टेस्ट च। सो सारे लगे हुए हैं जी एन ध्यान दे नाल पढ़न। ठीक है जी। हाँ जी इतिहास है जी ये अपना। फोटो खिंच लो बाद जूम करके पढ़ लियो। ठीक है गल थोड़ी सुन पा। ठीक ठीक है जी ठीक है। माड़ा जा पढ़ो फिर इतिहास दस्यो है ना। बहुत लंबा इतिहास फोटो खिंच लो। फोटो खिंच लो बैठ के पढ़ो हो जूगा बाद चो। हाँ खिंच लो बाद चो दस्यो। हाँ अच्छा चलो कोई गल नहीं दस देना बथेरे पढ़ रहे इन्होंने चानना पा देना। आज आप दरबार साहब च टेकी मत्था फिर। आओ जी आओ आओ ता ही बननी है गल नहीं नहीं बननी हैगी गल। इतने वैसे सुकून मिलना देखियो आके सुकून सारे पास मिलता मतलब शांति जी वो गल कहना कहना चाहनी हाँ मैं। वाहेगुरु सब मनोकामना मनु जी जड़िया है जी पूरिया कर दौ छेती तो छेती टाइम नहीं लाना बस। ठीक है जी चलो जी हूँ आप वाहेगुरु सारी संगत लई लगी है जी छकण प्रशादा। वाहेगुरू सब नू जी देख लो खी मिस्सी जिन्हों कह दें दे जाने
ਕਹਿੰਦੇ ਬਿਨ ਮੰਗਿਆ ਸਭ ਕੁਝ ਮਿਲਦਾ ਗੁਰੂ ਦੇ ਦਰ ਅੱਗੇ ਮੰਗਣ ਦਾ ਵੀ ਚੱਜ ਹੋਣਾ ਚਾਹੀਦਾ ਸੰਗਤ ਗਈ ਬੈਠ ਜੀ ਨਾਲ ਦੀ ਨਾਲ ਚੱਲ ਰਿਹਾ ਹੈ ਜੀ ਸਭ ਜੀ ਕਟਿੰਗ ਦਾ ਵੀ ਖਾਓ ਜੀ ਖਾਓ ਆਪਾਂ ਜੀ ਵੀ ਲੱਗੇ ਵੇ ਨਾਲ ਛਕਣ ਦਾਲ ਪਾਇਓ ਜੀ ਇੱਧਰ ਪਾਣੀ ਹੈ ਮੈਨੂੰ ਲੱਗਦਾ ਇਹ ਆਓ ਜੀ ਆਓ ਖਿੱਚੋ ਕੰਮ ਖਿੱਚੋ ਕੰਮ ਸੋ ਅਸੀਂ ਵੀ ਰਹਿ ਗਏ ਜੀ ਸ਼ੱਕ ਫਿਰ ਮਿਲਦੇ ਹਾਂ ਇੱਕ ਗੱਲ ਤੁਸੀਂ ਜ਼ਰੂਰ ਗੌਰ ਕਰਿਓ ਹਰ ਇੱਕ ਗੁਰਦੁਆਰੇ ਦੇ ਵਿੱਚ ਕੋਈ ਸਵਾਹ ਨਾਲ ਅਤੇ ਕਿਤੇ ਰੇਤਾ ਹੈ ਨਾ ਬਹੁਤ ਵਧੀਆ ਇਹ ਉਪਰਾਲਾ ਕਿਉਂਕਿ ਹੁਣ ਸਾਬਣ ਸੁਬਣ ਤਾਂ ਨਾਲ ਚਿਮੜੇ ਵੀ ਰਹਿ ਜਾਂਦੇ ਹਾਂ ਤਾਂ ਸੰਗਤ ਸਾਡੀ ਬਹੁਤ ਹੀ ਵਧੀਆ ਢੰਗ ਦੇ ਨਾਲ ਐਨ ਬਰਤਨ ਸਾਫ਼ ਕਰ ਰਹੀ ਹੈ ਨਾਲ ਦੀ ਨਾਲ ਠੀਕ ਹੈ ਜੀ ਇੱਧਰ ਡੀ ਸੀ ਬੀਰਾ ਸਾਡਾ ਬੈਲਾ ਖੜਾ ਹੈ ਸਹੀ ਉਹੀ ਗੱਲ ਹੈ ਨਾ ਮੈਂ ਕਿਹਾ ਵੀ ਹਰ ਇੱਕ ਗੁਰਦੁਆਰੇ ਦੇ ਵਿੱਚ ਦੇਖੋ ਕਿਤੇ ਸਵਾਹ ਨਾਲ ਮਾਂਜਦੇ ਹਾਂ ਕਿਤੇ ਰੇਤੇ ਨਾਲ ਮਾਂਜਦੇ ਵਧੀਆ ਗੱਲ ਹੈ ਕਿਉਂਕਿ ਜੇ ਆਪਾਂ ਸਾਬਣ ਦੀ ਵਰਤੋਂ ਕਰੂੰਗੇ ਉਹ ਬਰਤਨ ਆਇਓ ਪਏ ਰਹਿਣੇ ਉਹਨਾਂ ਨੂੰ ਜੰਮ ਜਾਣਾ ਸਮੈਲ ਆਉਣੀ ਆ ਸਹੀ ਗੱਲ ਆ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਪਰ ਅਸੀਂ ਕਹਿੰਦੇ ਜਦ ਤੱਕ ਸਾਡੀ ਜੇਬ 'ਚ ਪੈਸਾ ਨਾ ਗਏ ਜਾਏ ਅਸੀਂ ਹਟਣਾ ਹੈ ਨਹੀਂ ਗੱਲ ਤਾਂ ਉਹੀ ਆ ਹੈ ਨਾ ਚਲੋ ਕੋਈ ਨੀ ਛਕ ਲਿਆ ਤੁਸੀਂ ਪ੍ਰਸ਼ਾਦਾ ਛਕ ਲਿਆ ਬਹੁਤ ਵਧੀਆ ਗੁਰਦੁਆਰਾ ਹੈ ਨਾ ਹਾਂ ਇਹ ਵੀ ਉਹਨਾਂ ਦੇ ਹੁਕਮ ਬਿਨਾਂ ਨਹੀਂ ਆ ਸਕਦੇ ਤੇ ਆਪਾਂ ਛਕ ਲਿਆ ਸਾਰਿਆਂ ਨੇ ਆ ਸਾਡਾ ਪੁੱਤ ਇੱਕ ਪਾਸ ਚੱਕੀ ਆਉਂਦਾ ਹੈ ਤੂੰ ਛਕ ਲਿਆ ਪ੍ਰਸ਼ਾਦਾ ਛਕ ਲਿਆ ਵੈਰੀ ਗੁੱਡ ਸਾਰਿਆਂ ਨੇ ਜੀ ਛਕ ਲਿਆ ਆ ਜਿਹੜਾ ਸਾਡਾ ਬਾਪੂ ਹੈ ਜੀ ਇਹ ਬੜਾ ਰੌਂਡੀ ਬੰਦਾ ਹੈ ਜੀ ਇਹ ਬਸ ਇਕੱਲੇ ਖਾ ਕੇ ਸਾਨੂੰ ਪੁੱਛਦੇ ਹੀ ਨਹੀਂ ਹੈਗੇ ਸਾਨੂੰ ਪੁੱਛਿਆ ਹੀ ਨਹੀਂ ਜੇ ਦੇਖ ਲਓ ਆ ਇਹਨੇ ਕਿਹਾ ਭਾਈ ਤੀਏ ਤੈ ਰੋਟੀ ਖਾਧੀ ਹੈ ਕਿ ਨਹੀਂ ਖਾਧੀ ਪ੍ਰਸ਼ਾਦਾ ਛਕਿਆ ਕਿ ਨਹੀਂ ਛਕਿਆ ਦੇਖ ਲਓ ਜੀ ਇਹਨਾਂ ਦਾ ਫਰਜ਼ ਬਣਦਾ ਤਾ ਹਾਂ ਆਇਓ ਫਿਰ ਸਾਨੂੰ ਪਤਾ ਤਾਂ ਤੁਸੀਂ ਸਾਨੂੰ ਪੁੱਛਣਾ ਇਸ ਕਰਕੇ ਅਸੀਂ ਪਹਿਲਾਂ ਹੀ ਛਕ ਲਿਆ ਹਾਂ ਹੋਰ ਕਿਹਾ ਭਾਈ ਹੁਣ ਜ਼ਿੰਮੇਵਾਰੀ ਸਾਂਭੀ ਇੰਨੀ ਦੁਨੀਆਂ ਨੂੰ ਦਰਸ਼ਨ ਕਰਾਉਣ ਦੀ ਨਿਭਾਉਣੀ ਤਾਂ ਹੈਗੀ ਉਹ ਆ ਦੇਖਿਓ ਜੀ ਦੇਖਿਓ ਕੋਈ ਨਹੀਂ ਜੀ ਕੋਈ ਨਹੀਂ ਚੱਲਦਾ ਰਹਿੰਦਾ ਇੰਨਾ ਕੁ ਹੁਣ ਜੀ ਚੱਲ ਪਏ ਆ ਜੀ ਬੱਸ ਵੱਲ ਨੂੰ ਠੀਕ ਆ ਸੋ ਜੀ ਗਲਤੀ ਫਲਤੀ ਹੈ ਨਾ ਜੀ ਜਿਹੜੀ ਮਾਫ਼ ਕਰ ਦਿਓ ਰੱਬਾ ਸਮਝ ਲਿਓ ਜੀ ਹੁਣ ਤੁਸੀਂ ਠੀਕ ਆ ਸੋ ਸਾਰੀ ਸੰਗਤ ਨੇ ਜੀ ਛਕ ਲਿਆ ਪ੍ਰਸ਼ਾਦਾ ਠੀਕ ਆ ਨਹੀਂ ਅਸੀਂ ਰਸੋਈ ਘਰ ਵੀ ਤੁਹਾਨੂੰ ਦਿਖਾਉਣਾ ਤਾਂ ਵੈਸੇ ਅੰਦਰ ਬੜਾ ਨਹੀਂ ਜੀ ਦੇਣਾ ਇਹਨਾਂ ਨੇ ਸੋ ਇਸ ਕਰਕੇ ਹਾਂਜੀ ਮਾੜਾ ਜੀ ਇਤਿਹਾਸ ਬਾਰੇ ਆਪਾਂ ਪੁੱਛਣਾ ਹੀ ਭੁੱਲ ਗਏ ਤੇ ਦੱਸ ਦਿਓ ਮਾੜਾ ਜਾ ਆਪਾਂ ਜੀ ਗੁਰਦੁਆਰਾ ਪਿੱਤਰ ਸਾਹਿਬ ਪਹੁੰਚੇ ਆ ਜੀ ਅੱਛਾ ਕਿੰਨਵੇਂ ਗੁਰੂ ਦੀ ਹੈ ਜੀ ਇਹ ਪਹਿਲਾਂ ਉਹਦੇ ਨੌਵੇਂ ਪਾਤਸ਼ਾਹ ਜੀ ਉਹਦੇ ਪਿੱਤਰ ਆਇਆ ਤਾਂ ਗੁਰੂ ਸਾਹਿਬ ਜੀ ਨੂੰ ਉਹਨੇ ਆਧਾਰ ਕਰਨ ਵਾਸਤੇ ਕਿਹਾ ਅੱਛਾ ਕਹਿੰਦੇ ਵੀ ਅਸੀਂ ਨਹੀਂ ਕਰ ਸਕਦੇ ਤੇ ਅਗਲੇ ਜਾਮਾ ਜਾਵਾਂਗੇ ਹਾਂ ਦਸਵੇਂ ਪਾਤਸ਼ਾਹ ਦੇ ਰੂਪ ਦੇ ਵਿੱਚ ਜਦੋਂ ਆਏ ਆ ਉਸ ਟਾਈਮ ਦਸਵੇਂ ਪਾਤਸ਼ਾਹ ਉਹਦੇ ਆਏ ਫਿਰ ਪਿੱਤਰ ਆਧਾਰ ਕੀਤਾ ਗਿਆ ਪਿੱਤਰ ਦਾ ਆਧਾਰ ਤਾਂ ਗੁਰਦੁਆਰੇ ਦਾ ਨਾਮ ਰੱਖਤਾ ਜੀ ਇਹ ਪਿੱਤਰ ਸਾਹਿਬ ਠੀਕ ਆ ਜੀ ਉੱਧਰ ਕੀ ਗੱਲ ਹੋਗੀ ਜੀ ਇਧਰ ਇੱਥੇ ਸੰਗਤਾਂ ਬੈਠ ਰਹੀਆਂ ਪ੍ਰਸ਼ਾਦਾ ਛੱਕ ਕੇ ਹਾਂ ਅੱਛਾ ਉਹ ਗੱਲ ਕਰਦੀਆਂ ਕੋਈ ਗੱਲਬਾਤ ਹੋ ਜਾਂਦੀ ਹੈ ਨਾ ਤਾਂ ਇਸ ਕਰਕੇ ਠੀਕ ਆ ਠੀਕ ਆ ਜਾਓ ਜੀ ਜਾਓ ਬਾਪੂ ਛੱਕ ਲਿਆ ਬਾਪੂ ਪ੍ਰਸ਼ਾਦਾ ਤੁਸੀਂ ਤਾਂ ਆਏ ਬੈਠੇ ਆ ਵੀ ਆ ਜਾਓ ਚਾਹ ਪਾਣੀ ਦਾ ਲੰਗਰ ਤਿਆਰ ਹੈ ਜੀ ਤਿਆਰ ਹੈ ਜੀ ਠੀਕ ਨੀ ਅੰਕਲ ਜੀ ਉਵੇਂ ਹੀ ਹੈ ਨਾ ਹਾਂ ਆਈ ਹੋਵਾਂ ਜੀ ਫਿਰ ਚਲੋ ਜ਼ਰੂਰੀ ਆ ਸਾਰਾ ਕੁਛ ਬਾਪੂ ਜੀ ਤੁਸੀਂ ਤਾਂ ਚਾਹ ਪੀਣ ਵਾਲੇ ਬੰਦੇ ਮੈਨੂੰ ਪਤਾ ਚਾਹ ਪੀਣ ਵਾਲੇ ਬੰਦੇ ਮੈਨੂੰ ਪਤਾ ਤੁਸੀਂ ਹੁਣ ਅਗਲਾ ਗੁਰਦੁਆਰਾ ਕਿਹੜਾ ਜੀ ਜੇ ਇੱਥੇ ਗੱਡੀ ਰੁਕ ਗਈ ਆਪਾਂ ਨੇ ਉਤਰ ਜਾਣਾ ਉਹ ਕੰਮ ਆ ਚਲ ਹਾਂ ਦੇਖੋ ਚੁੰਨੀਆਂ ਲੈਣ ਲੱਗੀਆਂ ਭਾਈ ਬੀਬੀਆਂ ਅੱਛਾ ਕਹਿੰਦੇ 100 ਰੁਪਏ ਦੀ ਇੱਕ ਦੇਖੋ ਚੁੰਨੀਆਂ ਵਿੱਚ ਵੜ ਕੇ ਦੇਖੋ ਤੁਸੀਂ ਆਓ ਬਹੁਤ ਸਸਤਾ ਮਾਲ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ ਉਪਲਬਧ ਹੈ ਭਾਈ ਨੇ ਮੈਨੂੰ ਤਨਖਾਹ ਪਰ ਰੱਖਿਆ ਨਾ ਤਾਂ ਕਰਕੇ ਚੱਲਦਾ ਬਹੁਤ ਸੋਹਣੀਆਂ ਚੁੰਨੀਆਂ ਹਨ ਜੀ ਵੈਸੇ ਤਾਂ ਇਹ ਕਾਟਨ ਦੀਆਂ 100 ਰੁਪਏ ਦੀ ਇੱਕ ਆ ਇਹ ਸੌ ਦੀ ਇੱਕ ਕਿ ਦੋ ਆ ਜੀ
100 ਦੀਆਂ ਦੋ ਆ ਤੁਸੀਂ ਕਹਿੰਦੇ ਆ ਲੈ ਦੱਸ ਮੂੰਹ ਲਗਾਉਣੇ ਆ ਫਿਰ ਕਹਿ ਕੇ ਫਿਰ ਕਹਿ ਕੇ ਮੂੰਹ ਵੀ ਲਗਾਉਣੇ ਦੱਸ ਚਲੋ ਚਲੋ ਫਿਰ ਆਪਣਾ ਬੱਸ ਵਾਲੋਂ ਪ੍ਰਸਥਾਨ ਕਰਦੇ ਆ ਜੇ ਨਹੀਂ ਲੈਣੀਆਂ ਜੇ ਤਾਂ ਲੈਣੀਆਂ ਤਾਂ ਲੈ ਲਓ ਨਹੀਂ ਆਪਾਂ ਚੱਲੀਏ ਫਿਰ ਇਹ ਕੁਛ ਜ਼ਿਆਦਾ ਹੀ ਠੰਡੇ ਹੋ ਕੇ ਆਏ ਹੋਏ ਆਂਟੀ ਆਪਾਂ ਨੂੰ ਕਿਆ ਪਤਾ ਤੁਹਾਨੂੰ ਇਹ ਜ਼ਿਆਦਾ ਹੀ ਠੰਡੇ ਹੋ ਕੇ ਆਏ ਹੋਏ ਹਾਂ ਉਹ ਉੱਧਰ ਖੜੀ ਹੈ ਜੀ ਬੱਸ ਆਪਣੀ ਸਾਡੀ ਬੱਸ ਖੜੀ ਹੈ ਜੀ ਉਹ ਚਲੋ ਜੀ ਚਲੋ ਆ ਕੇ ਹੋਇਆ ਬੀਬੀਆਂ ਦੀ ਮਾੜੀ ਜੀ ਸੇਵਾ ਕਰੀਏ ਜੀ ਅੱਛਾ ਭਾਈ ਨਹੀਂ ਹੈਗਾ ਜੀ ਓਹਲਾ ਪੈਸੇ ਰੱਖ ਕੇ ਆਪਣੇ ਚੱਕ ਲਿਓੜੀ ਦੀ ਹਾਂ ਆਇਆ ਹੋਣਾ ਤਾਂ ਅੱਛਾ ਆਪਣੇ ਪੈਸੇ ਰੱਖ ਦੇਣੇ ਤੇ ਅਸੀਂ ਹੈਗੇ ਜੀ ਸ਼੍ਰੀ ਚਮਕੌਰ ਸਾਹਿਬ ਤੋਂ ਹਾਂ ਰੋਪੜ ਤੋਂ ਮੈਨੂੰ ਪਾਪਾ ਨੇ ਹਮੇਸ਼ਾ ਕਹਿ ਕਹਿੰਦੇ ਕੋਈ ਵੀ ਪੁੱਛੂਗਾ ਚਮਕੌਰ ਸਾਹਿਬ ਦੱਸਣਾ ਸ਼ਹੀਦਾਂ ਦੀ ਧਰਤੀ ਆ ਲੋਕਾਂ ਨੇ ਆਪੇ ਸਿਜਦਾ ਕਰਨਾ ਤੁਹਾਨੂੰ ਸਹੀ ਵੀ ਗੱਲ ਹੈ ਮੈਂ ਤਾਂ ਰੋਪੜ ਰੋਪੜ ਕਰੀ ਜਾਂਦੀ ਤੀ ਚਲ ਰੋਪੜ ਦੀ ਆਪਣੀ ਅਲੱਗ ਜਗ੍ਹਾ ਹੈ ਚਮਕੌਰ ਸਾਹਿਬ ਦੀ ਆਪਣੀ ਅਲੱਗ ਜਗ੍ਹਾ ਹੈ ਹਾਂ ਮੇਰੇ ਦਾ ਨਾਨਕੇ ਵੀ ਚਮਕੌਰ ਸਾਹਿਬ ਹੈ ਜੀ ਆਪਾਂ ਤਾਂ ਮਹੀਨੇ 'ਚ ਇਹਨੂੰ 3-4 ਗੇੜੇ ਮਾਰੀ ਆਈ ਦੇ ਗੁਰਦੁਆਰੇ 'ਚ ਰੱਬ ਨੂੰ ਭੁੱਲਣ ਨਹੀਂ ਦੇਈਦਾ ਵੀ ਨਾਨਕੇ ਐਵੇਂ ਅਸੀਂ ਸਹੀ ਨਹੀਂ ਆਇਸਕ੍ਰੀਮ ਲਿਆਓ ਲਿਆਓ ਅਜੋ ਭੈਣੀ ਸਾਹਿਬ ਵਾਲਿਆਂ ਦੀ ਸਪੈਸ਼ਲ ਖੋਏ ਦੀ ਬਰਫੀ ਵਾਲੀ ਉਹ ਬਸ ਆਪਾਂ ਕੋਲ ਹੈਗੀ ਆ ਇੱਥੇ ਇੱਕ ਗੱਲ ਦੇਖੇ ਟੈਂਪੂ ਬਹੁਤ ਚੱਲਦੇ ਆ ਤਾਂ ਹੀ ਚੱਲਦੇ ਆ ਉਰੇ ਬੱਸਾਂ ਘੱਟ ਆ ਟੈਂਪੂ ਜ਼ਿਆਦਾ ਹੈ ਆਜੋ ਆਜੋ ਆਂਟੀ ਆਜੋ ਜੈਸਮੀਨ ਮਹਿਲ ਵਲੌਗਸ ਆ ਜੀ ਯੂਟਿਊਬ ਤੇ ਨਾ ਮੰਜਿਆ ਬਾਰੇ ਗੱਲ ਕਰਨ ਲੱਗ ਗਏ ਇਹ ਠੀਕ ਆ ਮੰਜਿਆ ਜੀ ਹਾਂ ਜੀ ਬਣਾ ਲਾ ਮੰਜਿਆ ਦੀ ਦੱਸੋ ਮੈਨੂੰ ਮੜੀ ਜੀ ਗੱਲ ਤਾਂ ਦੱਸੋ ਕੋਈ ਕਾਹਦਾ ਮੰਜਿਆ ਜੀ ਇਹ ਇੰਨਾ ਪੁਰਾਣਾ ਸੂਤ ਦਾ ਇੰਨਾ ਪੁਰਾਣਾ ਇਹ ਕੀ ਬਾਤ ਆ ਤਾਂ ਹੀ ਕਿਤੇ ਨੂੰ ਨਹੀਂ ਜਾਣ ਵਾਲਾ ਹੂੰ ਬੇਂਗਾ ਦੇ ਮਤਲਬ ਆਏ ਵੀ ਕਿਸੇ ਪਾਸੇ ਟੁੱਟਣੇ ਵਾਲਾ ਨਹੀਂ ਬੇਂਗਾ ਤਾਂ ਚਲੋ ਕੋਈ ਗੱਲ ਹੀ ਚੱਲਦਾ ਇੰਨਾ ਕੁ ਚਲੋ ਜੀ ਫਿਰ ਮਿਲਦੇ ਹਾਂ ਸਾਰੀ ਜੀ ਸੰਗਤ ਬੈਠ ਗਈ ਜੀ ਇੱਕ ਜਗ੍ਹਾ ਨਾਲ ਪੱਖੇ 'ਤੇ ਲੈ ਰਹੇ ਨੇ ਆਨੰਦ ਮਾਣ ਰਹੇ ਨੇ ਜੀ ਕੋਈ ਖਾ ਰਿਹਾ ਜੀ ਵੈਸੇ ਤਾਂ ਜਾਣਾ ਸਭ ਨੇ ਪੀਣ ਪਰ ਜ਼ੋਰ ਦਿੱਤਾ ਹੋਇਆ ਜੀ ਪੀਣ ਪਰ ਤੰਦਰੁਸਤ ਰੱਖੇ ਅਤੇ ਦੁੱਖ ਤਕਲੀਫਾਂ ਤੋਂ ਰੱਖੇ ਜੀ ਦੂਰ ਆ ਜਾਓ ਜੀ ਤੁਸੀਂ ਵੀ ਜੇ ਸ਼ਾਮਿਲ ਹੋਣਾ ਸਾਰੀ ਸਾਡੀ ਸੰਗਤ ਦੇ ਵਿੱਚ ਸਰੋਵਰ ਸਾਹਿਬ ਜੀ ਗਰਮੀ ਦਾ ਆਨੰਦ ਲੈਂਦੇ ਤੁਸੀਂ ਤਾਂ ਬਾਈ ਦੇਖ ਲਓ ਮੈਨੂੰ ਨਹੀਂ ਲੱਗਦਾ ਫਿਰ ਤੁਸੀਂ ਹਾਂ ਹਾਂ ਜ਼ਰੂਰ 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 ਜੀ ਹਾਂ ਹਾਂ ਜ਼ਰੂਰ ਕਰੋ ਬਿਨ ਦੇਖਿਓ ਭਾਈ ਹਾਂਜੀ ਦੇਖ ਲਈਆਂ ਜੀ ਮੈਂ ਇਹਨਾਂ ਦੀ ਵੀ ਕਿਸਮਤ ਕਿੱਥੇ ਵਿਚਾਰੀ ਨੇ ਇਹਨੂੰ ਕਿੰਨੇ ਲੋਕਾਂ ਨੇ ਦੇਖਣਾ ਗੱਲ ਆ ਇਹਨਾਂ ਦੀ ਬਾਣੀ ਚ ਅਸੀਂ ਲੋਕ ਦਾ ਫਿਰ ਜੋ ਬੇਮੁਖ ਹੁੰਦੇ ਇਹਦਾ 24 ਘੰਟੇ ਬਾਣੀ ਚ ਪਰ ਇੱਕ ਗੱਲ ਹੋਰ ਆ ਬੰਦੇ ਦੀ ਕਿਸੇ ਨੇ ਦਰਸ਼ਨ ਜਿਹਨੇ ਮਹਾਰਾਜ ਜੋ ਦਰਸ਼ਨ ਕਰਕੇ ਜਾਣਾ ਉਹਨੇ ਨੇ ਦਰਸ਼ਨ ਕਰਨੇ ਆ ਹਾਂ ਇੱਕ ਗੱਲ ਵੀ ਛੱਡਿਆ ਪਿਆ ਜਾਂਦਾ ਛੋਟਾ ਵੀ ਨਹੀਂ ਛੱਡਿਆ ਨਾ ਇੱਕ ਗੱਲ ਹੋਰ ਅੰਕਲ ਜੀ ਆਪਾਂ ਨੇ ਪਾਪੀ ਹੋ ਗਏ ਆਪਾਂ ਚਾਹੇ ਇੱਥੇ ਰਹਿ ਲਈਏ ਆਪਾਂ ਨੇ ਤਾਂ ਵੀ ਨਹੀਂ ਬਾਣੀ ਸੁਣਦੀ ਬਣਦੇ ਨੇ ਮੰਨਦੇ ਨਾ ਤੁਸੀਂ ਗੱਲ ਇਹ ਆਪਾਂ ਨਾ ਚਾਹੇ ਆਂਟੀ ਆਏ ਹੋ ਜਾਵੇ ਨਾ ਆਪਾਂ ਜੇ ਬਣਾ ਵੀ ਲਈਏ ਮਨ ਵੀ ਚੱਲ ਆਪਾਂ ਐਂ ਕਰੂੰਗੇ 3 ਵਜੇ ਉੱਠ ਕੇ ਚੱਲ ਬਾਣੀ ਸੁਣਿਓਗੇ ਅੱਧਾ ਘੰਟਾ ਕਾਲ ਯੁੱਗ ਦਾ ਨਾ ਕੈੜਾ ਪੈਰਾ ਹੁੰਦਾ ਮੈਂ ਕਹਿੰਦੀ ਹਾਂ ਬਸ ਫਿਰ ਉੱਠਾਂਗੇ 5 ਮਿੰਟ ਤੱਕ ਆ 5 ਮਿੰਟ ਨਹੀਂ ਹੁੰਦੇ ਹੁੰਦਾ ਸਭ ਨਾਲੇ ਹੁੰਦਾ ਹੈ ਨਾ ਜੀ ਇਹ ਸਭ ਨਾਲੇ ਹੁੰਦਾ ਹੈ ਨਾ ਜੀ ਇਹ ਜਿਹੜੇ ਮਰਜ਼ੀ ਕਹੀ ਪਿਆ ਹੈਗਾ ਕਰ ਜੂ ਸਹੀ ਗੱਲ ਆ ਅੱਛਾ ਇਹ ਲੱਗੇ ਹੋਏ ਹੁੰਦੇ ਗੁਰਦੁਆਰਾ ਸਾਹਿਬ ਚ
चलो वधिया सावधान ही होना चाहिए कोई किसी टाइम अपना भी होगा दुनिया उम्मीद भरे दुनिया कैम उम्मीद भरे दुनिया कैम होगी बदल बस सही गल है साढ़े तो एक दिन जाने दूसरे दिन जो मीह पैन लगे छड़ बना मीह मैं तिलक तुलक गिरजूंगे सोचते चल रब दे घर चले सोच के चलो भी हाँ चल आपे देखूंगे सो मच्छिया जी इधर अपना अपना आनंद माण रही है जी सही गल चलो जी चलो फिर चलो जी फिर हाँ इधर चलते अपना वाहिगुरु मेहर करियो परमात्मा सब दी मनोकामना जी करियो जी पूरियां चलो जी फिर हुण चलिए आपां अगले गुरुद्वारा साहब च मिलदे आ जाके फिर है ना जी फिर तुसीं मैनूं उरी छड्ड जाओ जी मैं तुर के आउणी आ पिछे हौली हौली हां बाय बाय कर दो जी फिर ओके जी फिर बाय मिलदे आ किसी अगली वीडियो च है हुण मैं पता नहीं मैं तां आप कहनी आ वी जिथे है दमदमा साहब ए मुक्तसर कद पहुंचोगे उस तो अगला गाला ठीक है जी चलो जी फिर मिलदे आ किसी अगली वीडियो च जरूर जी जरूर मेरियां चप्पलां सब मिलते हैं किसी अगली वीडियो च परमात्मा थानू सब नू जी चढ़दी कला दे विच रखे जी तंदुरुस्त रखे क्यों हाल है सहेली मेरी है आए हाय हरा हरा सूट और गर्मी गुर्मी कब बर्फ पैंदी आ अन्नी बर्फ पैंदी आ भाई कोट कूट चकने दे आपां ने बर्फे बहुत पैंदी उरे तां बस चक के नहीं लिया यही गलती होगी चलो कोई नहीं जी सब मिलते हैं किसी अगली वीडियो च परमात्मा थानू सब नू जी चढ़दी कला दे विच रखेगा।